ਹਾਂਜੀ ਕਿੱਦਾਂ ਸਾਰੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਆ ਵੀਰੇ ਚੌ ਦੇ ਮੇਲ ਐਂਡ ਫੀਮੇਲ ਪੱਪੀਜ਼। ਇੰਪੋਰਟ ਬਲੱਡ ਲਾਈਨ ਦੇ ਬੱਚੇ ਹੋਣਗੇ ਵੀਰੇ। ਕੁਆਲਿਟੀ ਪੂਰੀ ਐਕਸਟਰਾਓਰਡੀਨਰੀ ਰਹਿਣ ਵਾਲੀ ਹੈਗੀ। ਬੋਨ ਸਾਈਜ਼ ਤੁਸੀਂ ਚੈੱਕ ਕਰ ਸਕਦੇ ਹੋ, ਪੂਰੇ ਹੈਵੀ ਬੋਨ 'ਚ ਬੱਚੇ ਨੇ। ਜਿੰਨੇ ਵੀ ਲੈਣੇ ਹੋਏ ਆਪਣੇ ਨਾਲ ਕੰਟੈਕਟ ਕਰ ਸਕਦਾ, ਨੰਬਰ ਸਕਰੀਨ 'ਤੇ ਫਲੈਸ਼ ਹੋ ਰਿਹਾ ਹੋਊਗਾ। ਮੇਰਾ ਵੀਰ ਉਹੀ ਕੰਟੈਕਟ ਕਰੇ ਜਿਹਨੇ ਲੈਣੇ ਆ। ਬੱਚੇ ਥੋੜ੍ਹੇ ਜਿਹੇ ਕੋਸਟਲੀ ਰਹਿਣ ਵਾਲੇ ਹੈਗੇ। ਬਾਕੀ ਜੇ ਤੁਸੀਂ ਘਰੇ ਬੈਠੇ ਬਿਠਾਏ ਡਿਲੀਵਰੀ ਪਾਉਣਾ ਚਾਹੁੰਦੇ ਹੋ ਤਾਂ ਡਿਲੀਵਰੀ ਆਪਣੀ ਪੂਰੇ ਪੰਜਾਬ 'ਚ ਅਵੇਲੇਬਲ ਆ ਵੀਰੇ।